ਨਾ ਤੋਂ ਬਾਅਦ ਮੈਂ ਕਸੀਦੇ ਦੋ ਸ਼ੇਰ ਪੜ੍ਹ ਕੇ ਜਾ ਚਾਹਾਂਗਾ ਜੀ। ਭਾਈ ਮਲਕ ਅਮੀਨ ਸਾਹਿਬ ਦੀ ਫਰਮਾਇਸ਼ ਹੈ, ਮੈਂ ਦੋ ਸ਼ੇਰ ਉਹਨਾਂ ਦੀ ਫਰਮਾਇਸ਼ 'ਤੇ ਪੜ੍ਹਨਾ। ਗੱਲ ਕਰਨ ਦੀ ਘੋਟਾ, ਆਪ ਆਪਣੀ ਜ਼ਾਹਰੀ ਹਯਾਤ ਦੇ ਆਖਰੀ ਦਿਨ ਮਸਜਿਦ ਨਬਵੀ ਦਾ ਉਹ ਹੁਜਰਾ ਜਿਹੜਾ ਅੰਮਾ ਆਇਸ਼ਾ ਦਾ ਹੁਜਰਾ ਹੈ ਰਜ਼ੀ ਅੱਲਾਹ ਤਾਲਾ ਅਨਹਾ, ਮੇਰੀ ਅਤੇ ਤੇਰੀ ਮਾਂ ਜਿਹਦਾ ਦਿਲ ਸੁਣ ਕੇ ਠਰਿਆ ਹੈ। ਵੈਸੇ ਕੈਸੀ ਕਮਾਲ ਕਰ ਛੱਡੀ ਕੁਰਾਨ ਨੇ ਵੀ ਕਿ ਫਰਮਾਇਆ ਨਬੀ ਦੀਆਂ ਜਿਤਨੀਆਂ ਵੀ ਜ਼ੌਜਾ ਬੀਵੀਆਂ ਨੇ ਉਹ ਤੁਹਾਡੀਆਂ ਮਾਵਾਂ ਨੇ। ਹਾਲਾਂਕਿ ਜਿਹੜਾ ਮਾਂ ਦਾ ਖਾਮਦ ਹੁੰਦਾ ਹੈ ਉਹ ਵਾਲਦ ਹੁੰਦਾ ਹੈ, ਲੇਕਿਨ ਜਦੋਂ ਪੁੱਛਿਆ ਜੀ ਹਜ਼ੂਰ ਦੇ ਬਾਰੇ 'ਚ, ਫਿਰ ਹਜ਼ੂਰ ਨੂੰ ਅੱਬਾ ਸਦੀਏ? ਨਾ ਨਾ ਨਾ, ਫੌਰੀ ਨਫੀ ਫਰਮਾਈ। ਮਾਂ ਕਾਨਾ ਮੁਹੰਮਦ ਅਬਾ ਅਹਦਮਿਰ ਰਜਾਲਿਕੁਮ ਵਲਾਕਿ ਰਸੂਲੁਲਲਾਹ ਵਖਾਤਮੁਨ ਨਬੀਯੀਨ। ਹਜ਼ੂਰ ਦੀ ਜ਼ੌਜਾ ਨੂੰ ਅੰਮੀ ਜ਼ਰੂਰ ਕਹਿਣਾ, ਪਰ ਮੁਹੰਮਦ ਤੁਹਾਡੇ ਕਿਸੇ ਬੰਦੇ ਦਾ ਅੱਬਾ ਨਹੀਂ। ਬੈਠੇ ਹੋ ਅੱਲਾਹ, ਫਿਰ ਹੋਰ ਕੀ ਹੈ? ਵਲਾਕਿ ਰਸੂਲ ਅੱਲਾਹ, ਅੱਲਾਹ ਦਾ ਰਸੂਲ ਹੈ ਅਤੇ ਨਬੀਆਂ ਦਾ ਖਾਤਮ ਹੈ। ਇਸ ਤੋਂ ਇਲਾਵਾ ਕੋਈ ਲਫ਼ਜ਼ ਜਿਹੜੇ ਕਹਿੰਦੇ ਨੇ ਜੀ ਫਲਾਂ ਇੰਜ ਅਤੇ ਫਲਾਂ ਇੰਜ, ਮੈਂ ਬੜੀ ਡੰਕੇ ਦੀ ਚੋਟ 'ਤੇ ਗੱਲ ਕਰਨਾ ਪਿਆ ਕਿ ਹਜ਼ੂਰ ਦਾ ਮਕਾਮ ਕੁਰਾਨ ਸਮਝਾ ਰਿਹਾ ਹੈ। ਹਜ਼ੂਰ ਦੀ ਜ਼ਿੰਦਗੀ ਦੇ ਆਖਰੀ ਜ਼ਾਹਰੀ ਜ਼ਿੰਦਗੀ ਦੇ ਆਖਰੀ ਦਿਨ ਹਜ਼ੂਰ ਅੰਮਾ ਆਇਸ਼ਾ ਦੇ ਹੁਜਰੇ ਵਿੱਚ ਜਾਤੀ ਬਾਹਰ ਖਿੜਕੀ ਦਾ ਪਰਦਾ ਉਠਾ ਕੇ ਵੇਖਦੇ ਨੇ ਤੇਰੇ ਸਾਹਬਾ ਨਮਾਜ਼ ਪੜ੍ਹਦੇ ਪਏ ਨੇ। ਸੁਭਾਨ ਅੱਲਾਹ, ਹਜ਼ੂਰ ਦਾ ਵੇਖਣਾ, ਹਜ਼ੂਰ ਦਾ ਵੇਖਣ ਤੋਂ ਬਾਅਦ ਪਰਦਾ ਉਠਾਉਣਾ, ਮੁਸਕਰਾਉਣਾ ਅਤੇ ਫਿਰ ਪਰਦਾ ਗਿਰਾਉਣਾ, ਬਸ ਨਾਤ ਸ਼ੁਰੂ ਹੋਏ। ਹੁਣ ਹਜ਼ੂਰ ਅਤੇ ਸਾਹਬਾ ਕੀ ਵੇਖਦੇ ਪਏ ਨੇ? ਦੌਰਾਨ ਨਮਾਜ਼ ਕਾਬੇ ਵੱਲੋਂ ਮੁੱਖ ਫੇਰ ਕੇ ਹਜ਼ੂਰ ਵੱਲ ਵੇਖਣਾ ਸ਼ੁਰੂ ਕਰ ਦਿੰਦੇ ਨੇ। ਜਿਹੜਾ ਜਾਗਦਾ ਪਿਆ ਉਹਨੂੰ ਮੈਂ ਸੁਣਾਉਣਾ ਹੈ ਅਤੇ ਸਾਹਬਾ ਦੀ ਜ਼ਬਾਨ 'ਚ ਮੈਂ ਬੋਲਦਾ ਪਿਆ ਕੀ ਪਿਆ ਦਿਨ ਨਾ ਮੁੱਖ ਤੇ ਪਰਦਾ ਪਾਮਾਹੀ ਕੁਝ ਦੇਰ ਜ਼ਿਆਰਤ ਹੋਵਣ ਦੇ ਅਸਾਂ ਕਾਰੀ ਤੇਰੀ ਸੂਰਤ ਦੇ ਮਨ ਮਿੰਨਤ ਤਿਲਾਵਤ ਹੋਵਣ ਦੇ ਅਸਾਂ ਕਰੀ ਤੇਰੀ ਸੂਰਤ ਦੇ। ਆਖਣ ਲੱਗੇ ਦਿਲ ਨਿੰਮਾ ਜਿਹਾ ਹੱਸ ਕੇ ਲੁੱਟ ਲੈਣੇ ਵਤ ਮੁੱਖ ਤੇ ਪਰਦਾ ਸੁੱਟ ਲੈਣੇ ਮਜਿਆ ਹੱਸ ਕੇ ਲੁੱਟ ਲੈਣੇ ਵਤ ਮੁੱਖ ਤੇ ਪਰਦਾ ਸੁੱਟ ਲੈਣੇ ਇਹ ਪਰਦਾ ਸ਼ਿਕਵਾ ਅੱਖੀਆਂ ਦਾ ਇਹ ਪਰਦਾ ਸ਼ਿਕਵਾ ਅੱਖੀਆਂ ਦਾ ਅੱਜ ਦੂਰ ਸ਼ਿਕਾਇਤ ਹੋਵਣ ਦੇ ਨਾ ਮੁੱਖ ਤੇ ਪਰਦਾ ਪਾਮਾਹੀ। ਮਤਲਬ
ਅਕਸਰ ਤੁਸੀਂ ਤਾਰੀਫ ਕਰਦੇ ਪਿਆ ਕਿ ਬੰਦੇ ਬੜੇ ਜ਼ੌਕ ਵਾਲੇ ਨੇ। ਅੱਜ ਤੁਹਾਡਾ ਭਰਮ ਰੱਖਣ ਵਾਸਤੇ ਮੈਂ ਇੱਕ ਦੁਆ ਸ਼ੇਰ ਪੜ੍ਹਦਾ ਪਿਆ, ਇਹ ਤਾਂ ਸੁਭਾਨ ਅੱਲਾਹ ਬੋਲੇ ਤੁਸੀਂ ਠੀਕ ਆਖਿਆ ਸੀ। ਤਵਜੋ ਕਰਨਾ ਜ਼ਰਾ, ਇਲਾਕੇ ਦੀ ਗੱਲ ਹੈ ਨਾ, ਇਹ ਟੀ ਡੀ ਏ। ਹਾਂ ਠੀਕ ਹੈ। ਨਾ ਮੁਖ ਤੇ ਪਰਦਾ ਪਮਾਹੀ, ਤੇਰੇ ਮੁਖ ਦਾ ਨੈਣੇ ਤਵਾਫ ਕਰ, ਪੈ ਦਿਲ ਦਾ ਅਵੇ ਏੜਾ ਸਾਫ ਕਰ, ਤੇਰੇ ਮੁਖ ਦਾ ਨੈਣੇ ਤਵਾਫ ਕਰ, ਪੈ ਦਿਲ ਦਾ ਵੇੜਾ ਸਾਫ ਕਰ, ਹਟੀ ਰਹਿਣ ਦੇ ਚਿਲਮਾ ਮੁਖੜੇ ਤੇ। ਮਾਸ਼ਾਅੱਲਾ ਠੀਕ ਸੁਣਦੇ ਪਏ ਹੋ। ਹਟੀ ਰਹਿਣ ਹਟੀ ਰਹਿਣ ਦੇ ਚਿਲਮ ਮੁਖੜੇ ਤੋਂ, ਨੈਣਾ ਦੀ ਇਬਾਦਤ ਹੋਵਣ ਦੇ, ਹਟੀ ਰਹਿਣ ਦੇ ਚਿਲਮ ਮੁਖੜੇ ਤੋਂ। ਡਾਕਟਰ ਸਾਹਿਬ ਮੈਂ ਹਾਕਿਮ ਨਹੀਂ ਤੂੰ ਹਾਕਿਮ, ਤੂੰ ਹਾਕਿਮ ਕੀ ਹਾਕਿਮ ਨੂੰ, ਮੈਂ ਹਾਕਿਮ ਨਹੀਂ ਤੂੰ ਹਾਕਿਮ, ਤੂੰ ਹਾਕਿਮ ਕੀਤਾ ਬਣ ਕੇ ਬੈਠੋਲਾ, ਮੁਸਤਫਾ ਨੂੰ ਹਾਕਿਮ ਆਂਦਾ ਹੱਥ ਚੁੱਕ ਸੁਭਾਨ ਅੱਲਾਹ ਬੋਲੇ ਨਾ, ਹਾ ਤੂੰ ਹਾਕਿਮ ਬਣ ਕੇ ਬੈਠੋਲਾ, ਮੇਰੀ ਖਤਮ ਹਕੂਮਤ ਹੋ ਦੇ, ਨਾ ਮੁਖ ਤੇ ਪਰਦਾ